ਸਤਿ ਸ੍ਰੀ ਅਕਾਲ ਜੀ, ਸਾਰਿਆਂ ਨੂੰ ਸਵਾਗਤ ਹੈ ਸਾਡੇ ਮਿੰਨੀ ਬਲੌਗ ਦੇ ਵਿੱਚ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਬਲੌਗ ਤੋਂ। ਸੋ ਆਪਾਂ ਚੱਲਦੇ ਹਾਂ ਜੀ ਅੱਜ ਆਪਣੀ ਜੌਬ 'ਤੇ। ਜੌਬ ਕੀ ਹੈਗੀ? ਆਪਣੀ ਕੰਸਟਰਕਸ਼ਨ ਜੌਬ। ਸੋ ਆਪਾਂ ਵੇਟ ਕਰਦੇ ਹਾਂ ਜੀ ਬੱਸ ਦਾ, ਔਰ ਬੱਸ ਪਹੁੰਚ ਜਾਂਦੀ ਹੈ। ਬੱਸ 'ਚ ਬੈਠ ਕੇ ਕੁਛ ਲੱਛਣ ਜੇ ਕਰਦੇ ਹਾਂ, ਲੱਛਣ ਕਰਨ ਤੋਂ ਬਾਅਦ, ਕਿਉਂਕਿ ਬੱਸ ਖਾਲੀ ਸੀ, ਉਹ ਤੋਂ ਬਾਅਦ ਆਪਾਂ ਪਹੁੰਚ ਜਾਂਦੇ ਹਾਂ ਦੂਜੇ ਬੱਸ ਸਟੋਪ 'ਤੇ। ਦੂਜੇ ਬੱਸ ਸਟੋਪ 'ਤੇ ਜਾ ਕੇ ਆਪਾਂ ਕਰਦੇ ਹਾਂ ਬੱਸ ਚੇਂਜ। ਬੱਸ ਚੇਂਜ ਕਰਨ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਦੂਜੇ ਸਟੇਸ਼ਨ 'ਤੇ, ਕਿਉਂਕਿ ਇੱਥੇ ਛੋਟੇ ਛੋਟੇ ਸਟੇਸ਼ਨ ਕਾਫੀ ਨੇ। ਅਤੇ ਪਹੁੰਚ ਰਹੇ ਹਾਂ ਸਟੇਸ਼ਨ 'ਤੇ। ਪਹੁੰਚ ਕੇ ਆਪਾਂ ਨੂੰ ਕਰਨਾ ਹੁੰਦਾ ਸਟੋਪ ਵਾਲਾ ਸਾਈਨ ਪ੍ਰੈਸ, ਕਿਉਂਕਿ ਇੱਥੇ ਕੋਈ ਇੱਦਾਂ ਬੱਸ ਨਹੀਂ ਰੋਕ ਸਕਦੇ। ਤੁਹਾਨੂੰ ਬੱਸ ਰੋਕਣ ਲਈ ਸਟੋਪ ਸਾਈਨ ਨੂੰ ਪੁਸ਼ ਕਰਨਾ ਪਏਗਾ। ਪੁਸ਼ ਕਰਦੇ ਹਾਂ ਸਾਰ ਹੀ ਬੱਸ ਤੁਹਾਡੇ ਸਟੇਸ਼ਨ 'ਤੇ ਸਟੋਪ ਹੋ ਜਾਏਗੀ। ਉਸ ਤੋਂ ਬਾਅਦ ਆਪਾਂ ਚੱਲ ਜਾਂਦੇ ਹਾਂ ਆਪਣੀ ਜੌਬ 'ਤੇ। ਜੌਬ ਤੋਂ ਜਾ ਕੇ ਆਪਾਂ ਦੇਖਦੇ ਹਾਂ ਜੋ ਆਪਾਂ ਕੱਲ੍ਹ ਦਾ ਖਲਾਰਾ ਪਾਇਆ ਹੋਇਆ। ਸੋ ਆਪਾਂ ਆਪਣੀ ਕਰਦੇ ਹਾਂ ਡਰੈਸ ਚੇਂਜ, ਔਰ ਵੇਟ ਕਰਦੇ ਹਾਂ ਆਪਣੇ ਬੌਸ ਦਾ। ਸੋ ਬੌਸ ਆਉਣ ਤੋਂ ਬਾਅਦ ਆਪਾਂ ਲੱਗ ਜਾਂਦੇ ਹਾਂ ਕੰਮ 'ਤੇ। ਕੰਮ ਦਾ ਆਪਣਾ ਕੀ ਹੁੰਦਾ ਕਿ ਆਪਾਂ ਕੱਢਣਾ ਹੋਲ। ਸੋ ਹੋਲ ਕਰਨ ਤੋਂ ਬਾਅਦ ਆਪਾਂ ਚੱਲ ਜਾਂਦੇ ਹਾਂ ਅੰਦਰ ਅੰਦਰ ਵੱਲ ਨੂੰ ਜਾ ਕੇ ਆਪਾਂ ਕਰਦੇ ਇੰਸੂਲੇਸ਼ਨ। ਇੰਸੂਲੇਸ਼ਨ ਨੂੰ ਕਰਦੇ ਹਾਂ ਡਰਿਲ। ਡਰਿਲ ਕਰਨ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਗਰਾਊਂਡ 'ਤੇ। ਗਰਾਊਂਡ 'ਤੇ ਆਪਾਂ ਕਰਦੇ ਹਾਂ ਮਿੱਟੀ ਨਾਲ ਮਿੱਟੀ। ਮਿੱਟੀ ਨਾਲ ਮਿੱਟੀ ਹੋ ਕੇ ਆਪਾਂ ਨੂੰ ਲੱਗਦੀ ਹੈ ਬਹੁਤ ਠੰਡ। ਸੋ ਆਪਣੇ ਬੌਸ ਕਰਦੇ ਆ ਇੰਤਜ਼ਾਮ ਅੱਗ ਦਾ। ਅੱਗ ਬਾਲ ਕੇ ਆਪਾਂ ਪੂਰਾ ਆਨੰਦ ਮਾਣਦੇ ਹਾਂ। ਸੋ ਆਨੰਦ ਮਾਣਦੇ ਹੋਏ ਆਪਾਂ ਦੇਖਦੇ ਹਾਂ ਕਿ ਆਪਣਾ ਕੰਮ ਖਤਮ ਹੋ ਚੁੱਕਿਆ। ਉਦੋਂ ਬਾਅਦ ਆਪਾਂ ਬੌਸ ਨਾਲ ਥੋੜ੍ਹੇ ਬਹੁਤੇ ਲੱਛਣ ਕਰਦੇ ਹਾਂ। ਸੋ ਹੱਸਣ ਖੇਡਣ ਤੋਂ ਬਾਅਦ ਆਪਾਂ ਆਨੰਦ ਮਾਣਦੇ ਹੋਏ ਆਪਾਂ ਚੱਲ ਜਾਂਦੇ ਹਾਂ ਅੰਦਰ ਵੱਲ ਨੂੰ। ਅੰਦਰ ਜਾ ਕੇ ਆਪਾਂ ਦੇਖਦੇ ਹਾਂ ਕਿ ਆਪਣੇ ਬੌਸ ਲੱਗੇ ਹੋਏ ਨੇ। ਸੋ ਆਪਾਂ ਉਹਨਾਂ ਦੇ ਨਾਲ ਕਰਦੇ ਹਾਂ ਫਿਟਿੰਗ। ਫਿਟਿੰਗ ਕਰਨ ਤੋਂ ਬਾਅਦ ਆਪਾਂ ਦੇਖਦੇ ਕਿ ਬਾਹਰ ਅੰਧੇਰਾ ਹੋ ਚੁੱਕਿਆ। ਅੰਧੇਰਾ ਹੋਣ ਤੋਂ ਬਾਅਦ ਆਪਾਂ ਦੇਖਦੇ ਕਿ ਆਪਣਾ ਟਾਈਮ ਹੋ ਚੁੱਕਿਆ ਜੀ ਘਰ ਵਾਪਸੀ ਦਾ। ਸੋ ਅੱਜ ਦੇ ਬਲੌਗ ਨੂੰ ਇੱਥੇ ਹੀ ਕਰਿਓ ਲਾਈਕ ਐਂਡ ਸਬਸਕ੍ਰਾਈਬ ਐਂਡ ਸ਼ੇਅਰ। ਥੈਂਕਸ ਫੋਰ ਵਾਚ